अज वो इलैक्शन होके नहीं हैं पंजाब दे विच उन्हां दे विच अकाली दल बादल दी जिहड़ी हार होई आ वो रिजर्व कर दी ज्ञानी हरप्रीत सिंह ने जिहड़ा बादलों के लिफाफे विचों अकाल तख्त का जथेदार बनिया। मैं कुछ उन्होंने सवाल पूछना चाहना। संत समाज ने भी अपील कर लिया बादलों नू जिताने लई बड़े यतन किए थे पर कुदरत का निजम आ कि जिहड़ा बंदा अत करदा ते उन्हू सज़ा मिलती है। जो गुरु ग्रंथ साहब जी दियां बेअदबियां होईयां बहबल कलां विखे कोटपुरे विखे नहत्ते सिंघां ते कीर्तन करदियां ते गोलियां चलाईयां गईयां उहदे आर्डर तेरे बादलां ने दित्ते सी। गुरु प्यारी साध संगत जीओ वाहिगुरु जी का खालसा वाहिगुरु जी की फतेह। दास कौंसल गुरदयाल सिंह अटवाल यूके तो आज वो इलैक्शन होके नंघियां पंजाब दे विच उन्हां दे विच अकाली दल बादल दी जिहड़ी हार होई आ वो रिजर्व करदे सी और उहदे बारे दे विच आह जिहड़ा कीरने पाए आ ज्ञानी हरप्रीत सिंह ने जिहड़ा बादलों के लिफाफे विचों अकाल तख्त का जथेदार बनिया। मैं कुछ उन्होंने सवाल पूछने चाहना। जथेदार साहब जी पहली तो गल आ कि भी बादलों तो सिवा तुहानू कोई जथेदार मनदा नहीं। दूजी गल यह हैगी कि जेडे तुसी भी पहला बथेरियां अपील कर लिया संत समाज ने भी अपील कर लिया बादलों नू जिताने लई बड़े यतन किए पर कुदरत का निजम आ कि जेड़ा बंदा अत करदा ते उन्हू सज़ा मिलती है। जो गुरु ग्रंथ साहब जी दियां बेअदबियां होईयां बहबल कलां विखे कोटकपुरे विखे नहत्ते सिंघां ते कीर्तन करदियां ते गोलियां चलाईयां गईयां उहदे आर्डर तेरे बादलां ने दित्ते सी और मुड़ के उह मनदे नहीं सी ते जिहड़ियां कई रिपोर्टां आईयां ते रिपोर्टां दे विच बादलां दा नां आया। थोड़े को लोकां ने चिट्ठियां पाईयां और बेअदबी के मसले के यूके तो भी इंटरनेशनल तौर पर लोगों ने आप जी तीन पहुँच की और थानू चिट्ठिया पाई गई श्रो जी इतने सुप्रीम सह कौंसल यूके उतों भी पाई गई जी और वालों कोई जवाब नहीं आया तो सू आस भी कोई नहीं सी। दूसरी जी थी कार्यकारी आफ बादलों के हक की है कि थोड़े वह मालक आ वो दिल्ली के गुलाम आ ते तुसी उन्हां दे गुलाम आ और तुसी गल कहा कि भी अकाली दल लई घातक आ। अकाली दल नहीं घातक ये बादलों लई घातक आ। अकाली दल नहीं खत्म होया ये सियासी तौर पर बादल परिवार खत्म होया। तुसी फिर उहदे वाले कर रहे थोड़े लिए यही शोभा नहीं दिंदा कि तुसी सिखां नूं कहो कि बदतमीजी कीती। मैं थानू इस करके वरत रहा जथेदार जी क्योंकि तुसी एक श्री अकाल तख्त साहब दी जिहड़ी कुर्सी ते उत्थे हो विराजमान हो नहीं इह थानू कहना साडे लई सोभदा नहीं है पर फिर भी इस गल दे उत्ते विचार करो। तुसी कहिंदे दिल्ली वालिआं नूं भी कहना चाहुंदे दिल्ली वालिआं नूं की कहना चाहुंदे आ कि भी श्रोमणी कमेटी की इलैक्शन ना करावो कि बादलों उत्थों भी ना कढ दिता जाए और थानू यह भी पता हैगा भी जे उत्थों बादल निकल गए तो बोरिया बेहतरा थोड़ा भी गोल होना गुरी की गोलक तो जो तुसी उत्थों माया छकते हो अपने अलाउंसेस लेंदे हो गड्डियां झूटते हो चार फेरे दुनिया च फिरते हो
ਜਾਂ ਉਹ ਆਨੰਦ ਮਾਣਦੇ ਹੋ ਗੋਲਕ ਦਾ ਅਤੇ ਉਹ ਤੁਹਾਡਾ ਵੀ ਖਤਮ ਹੋਣਾ ਅਤੇ ਦੁਨੀਆ ਨੂੰ ਤੁਸੀਂ ਵੀ ਸਿੱਖਾਂ ਨੂੰ ਜਵਾਬ ਦੇ ਹੁਣ ਵੀ ਹਾਂ ਅਤੇ ਫਿਰ ਜ਼ਿਆਦਾ ਹੁਣ ਖਿਆਲ ਰੱਖੋ ਜਿਹੜੀ ਇਕੱਲੀ ਇਕੱਲੀ ਗੱਲ ਦਾ ਤੁਸੀਂ ਕਰਕੇ ਇਹ ਅਲਮੇ ਦੇ ਰਹੇ ਨਾ ਸਿੱਖਾਂ ਨੂੰ ਸਿੱਖਾਂ ਨੇ ਅਕਾਲੀ ਦਲ ਤੋਂ ਮੂੰਹ ਨਹੀਂ ਮੋੜਿਆ ਬਾਦਲਾਂ ਤੋਂ ਮੂੰਹ ਮੋੜਿਆ ਔਰ ਅਕਾਲੀ ਦਲ ਇਹ ਸੁਰਜੀਤ ਸੀ ਅਕਾਲੀ ਦਲ ਜਿੰਦਾਬਾਦ ਸੀ ਹੈਗਾ ਅਤੇ ਰਹੇਗਾ ਪਰ ਬਾਦਲਾਂ ਦਾ ਨਹੀਂ ਅਕਾਲੀ ਦਲ ਯਾਦ ਰੱਖੋ ਕਿ ਇੱਥੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸ਼ੁਰੂਆਤ ਮੇਰਾ ਖਿਆਲ 2 ਮਈ 1994 ਦੇ ਵਿੱਚ ਉਸ ਵੇਲੇ ਦੇ ਐਕਟਿੰਗ ਜਥੇਦਾਰ ਸਾਹਿਬ ਮਨਜੀਤ ਸਿੰਘ ਪ੍ਰੋਫੈਸਰ ਮਨਜੀਤ ਸਿੰਘ ਸੀ ਔਰ ਉੱਥੇ ਕਸਮਾਂ ਖੜਾਈਆਂ ਗਈਆਂ ਸੀਗੀਆਂ ਕਿ ਵੀ ਇਕੱਠੇ ਹੋ ਕੇ ਚੱਲਣਾ ਅਤੇ ਤੁਹਾਡੇ ਬਾਦਲ ਉਹਦੇ ਵਿੱਚ ਨਹੀਂ ਸ਼ਾਮਿਲ ਹੋਏ ਸੀ ਔਰ ਬਾਦਲਾਂ ਨੇ ਉਹ ਮਈ ਦੇ ਐਂਡ ਦੇ ਵਿੱਚ ਜਾ ਕੇ ਇੱਕ ਕਾਨਫਰੰਸ ਮੇਰਾ ਖਿਆਲ ਮੋਗੇ ਕਰ ਲਈ ਸੀ ਔਰ ਉੱਥੇ ਜਾ ਕੇ ਆਪਣੇ ਮਾਲਕਾਂ ਦੇ ਕਹਿ 'ਤੇ ਪੰਜਾਬੀ ਪਾਰਟੀ ਬਣਾ ਦਿੱਤੀ ਸੀ ਜਿਹਨੂੰ ਤੁਸੀਂ ਪੰਥ ਦੀ ਗੱਲ ਕਰਦੇ ਹਾਂ ਪੰਥ ਇਕੱਲਾ ਬਾਦਲਾਂ ਦਾ ਆ ਜੇ ਬਾਦਲ ਹੈ ਨਹੀਂ ਤਾਂ ਪੰਥ ਹੈ ਨਹੀਂ ਪੰਥ ਸੀ ਪੰਥ ਹੈਗਾ ਅਤੇ ਪੰਥ ਰਹੇਗਾ ਅਤੇ ਜਿਹੜੇ ਲਿਫਾਫਿਆਂ 'ਚੋਂ ਨਿਕਲੇ ਜਥੇਦਾਰ ਤੁਹਾਡੇ ਵਰਗੇ ਅਤੇ ਜਾਂ ਹੋਰ ਬਾਦਲਾਂ ਦੇ ਚਮਚੇ ਆ ਉਹ ਜ਼ਰੂਰ ਸਮਝ ਲੈਣ ਸਿੱਖ ਕੌਮ ਜਾਗ ਚੁੱਕੀ ਆ ਅਤੇ ਦੂਸਰੀ ਗੱਲ ਜਿਹੜੀ ਇਹਨਾਂ ਦੇ ਅਕਾਲ ਤਖ਼ਤ ਸਾਹਿਬ 'ਤੇ ਇਕੱਠੇ ਕਰਨ ਦੀ ਗੱਲ ਹੈਗੀ ਉਹ ਤਾਂ ਇਕੱਠੇ ਹੋਏ ਸੀਗੇ 94 'ਚ ਮਈ 'ਚ ਅਤੇ ਉਸੇ ਗੱਲ ਨੂੰ ਕਿਉਂ ਨਹੀਂ ਤੁਸੀਂ ਭਾਰ ਕੇ ਲਿਆਉਂਦੇ ਵੀ ਬਾਦਲਾਂ ਨੂੰ ਪਰੇ ਰੱਖ ਕੇ ਜਿਹੜੇ ਬਾਕੀ ਦੇ ਹੈਗੇ ਉਹ ਇਕੱਠੇ ਹੋ ਕੇ ਚੱਲੋ ਉਹਦੇ ਵਿੱਚ ਕੀ ਮਾੜੀ ਗੱਲ ਆ ਤੁਸੀਂ ਇਹ ਸੋਚਦੇ ਮੁੜ ਕੇ ਫਿਰ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਨਾਂ ਵਰਤਦੇ ਵੀ ਇਕੱਠੇ ਕਰਕੇ ਮੁੜ ਕੇ ਫਿਰ ਬਾਦਲਾਂ ਨੂੰ ਮੋਹਰੇ ਲਿਆਵੋ ਭੁੱਲ ਜਾਓ ਯਾਦ ਰੱਖਿਓ ਤੁਹਾਡੇ ਵੱਲੋਂ ਇਹ ਸ਼ਬਦ ਵਰਤਣੇ ਕਿ ਸਿੱਖਾਂ ਨੂੰ ਬਦਤਮੀਜ਼ੀ ਕੀਤੀ ਜੇ ਕਿਸੇ ਨੇ ਇਕੱਲੇ ਨੇ ਕੀਤੀ ਕਹਿ ਸਕਦੇ ਹਾਂ ਪਰ ਤੁਸੀਂ ਜਿਹੜਾ ਸਿੱਖਾਂ ਨੂੰ ਲਫ਼ਜ਼ ਕਿਹਾ ਯਾਦ ਰੱਖਿਓ ਅਤੇ ਸਿੱਖ ਕੌਮ ਹੁਣ ਖੜ੍ਹੀ ਹੋ ਗਈ ਉੱਠ ਖੜੋਈ ਆ ਔਰ ਇਹੋ ਜਿਹੇ ਲਫ਼ਜ਼ ਵਰਤਣੇ ਸਿੱਖਾਂ ਲਈ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜਾ ਕਿ ਬਾਦਲਾਂ ਦੇ ਲਿਫਾਫੇ 'ਚੋਂ ਨਿਕਲਿਆ ਔਰ ਬਦਤਮੀਜ਼ ਕਹਿਣਾ ਬਹੁਤ ਭੈੜੀ ਗੱਲ ਆ ਮੈਂ ਇਹਨੂੰ ਲਫ਼ਜ਼ ਹੋਰ ਕਹਿ ਸਕਦਾ ਬਹੁਤ ਵਧੀਆ ਨਹੀਂ ਕਹਿਣੇ ਕਿਉਂਕਿ ਅਸੀਂ ਅਕਾਲ ਤਖ਼ਤ ਸਾਹਿਬ ਦਾ ਸਤਿਕਾਰ ਕਰਦੇ ਹਾਂ ਸਾਡੇ ਬਜ਼ੁਰਗਾਂ ਨੇ ਜਾਨਾਂ ਦਿੱਤੀਆਂ ਅਕਾਲ ਤਖ਼ਤ ਸਾਹਿਬ ਲਈ ਜੈਤੋ ਦੇ ਮੋਰਚੇ ਦੇ ਵਿੱਚ ਗਦਰੀ ਬਾਬਿਆਂ ਨਾਲ ਅਤੇ ਤੁਸੀਂ ਅੱਜ ਇੱਥੇ ਬੈਠ ਕੇ ਚਮਚਾਗਿਰੀ ਕਰਦੇ ਹਾਂ ਇਹਨਾਂ ਦੀ ਬਾਦਲਾਂ ਦੀ ਅਤੇ ਕਿਤੇ ਅਜਿਹਾ ਨਾ ਹੋਵੇ ਹਜੇ ਵੀ ਸਿੱਖ ਕੌਮ ਤੋਂ ਨਾ ਗੱਲ ਕਰੋ ਸਿੱਖਾਂ ਦੀ ਬਾਦਲਾਂ ਨੂੰ ਪੰਥ 'ਚੋਂ ਛੇਕੋ ਔਰ ਤੁਸੀਂ ਕਿਹੜੀ ਜਥੇਦਾਰੀ ਦੀ ਗੱਲ ਕਰਦੇ ਕਿਹੜੇ ਪੰਥ ਦੀ ਕਿਹੜੀ ਸਿੱਖੀ ਦੀ ਸੁਖਵੀਰ ਬਾਦਲ ਵਿੱਚੇ ਵੱਡਾ ਪ੍ਰਕਾਸ਼ ਸਿੰਘ ਬਾਦਲ ਇਹ ਬਾਬਿਆਂ ਦੇ ਜਾ ਕੇ ਗੋਡੀ ਪੈਂਦੇ ਆ ਔਰ ਹਰਸਿਮਰਤ ਕੌਰ ਜਾ ਕੇ ਲਿੰਗ ਪੂਜਾ ਕਰਦੀ ਆ ਇਹ ਜਾ ਕੇ ਹੁਣ ਇਹ ਤੁਹਾਨੂੰ ਲੋਕਾਂ ਨੂੰ ਬੜਾ ਥੋੜ੍ਹਾ ਪ੍ਰੈਸ ਦੇ ਵਿੱਚ ਤੁਹਾਨੂੰ ਵੀ ਪਤਾ ਇਹ ਮੱਥੇ ਟੇਕਦੇ ਜਾ ਕੇ ਇਹ ਨੱਕ ਰਗੜਦੇ ਆ ਵੋਟਾਂ ਲਈ ਅਤੇ ਤੁਹਾਨੂੰ ਨਹੀਂ ਪਤਾ ਕਿ ਵੀ ਇਹ ਪੰਥ ਦੀਆਂ ਸਿੱਖੀ ਦੀਆਂ ਧੱਜੀਆਂ ਉਡਾਉਂਦੇ ਆ ਕਿੱਥੇ ਸੁੱਤੇ ਪਏ ਤੁਸੀਂ ਇੱਥੋਂ ਜਿਹੜਾ ਜਾਗੋ ਇੱਥੇ ਨਿਕਲੋ ਕਿਤੇ ਅਜਿਹਾ ਨਾ ਹੋਵੇ ਸਿੱਖਾਂ ਨੂੰ ਜਵਾਬ ਦੇ ਤਾਂ ਹੈ ਤਾਂ ਕਿਤੇ ਸਿੱਖ ਜਵਾਬ ਤੁਹਾਤੋਂ ਨਾ ਪੁੱਛ ਲੈਣ ਅਜਿਹਾ ਨਾ ਹੋਵੇ ਬੜਬੜੇ ਹੰਕਾਰੀਆਂ ਨੂੰ ਬਾਦਲ ਅਰਗੇ ਮੂਹਦੇ ਮੂੰਹ ਛੱਡ ਦਿੱਤੇ ਬਾਦਲ ਪਰਿਵਾਰ ਨੂੰ ਅਤੇ ਸਿੱਖ ਕਿਤੇ ਆ ਕੇ ਵੀ ਤੁਹਾਨੂੰ ਵੀ ਪੁੱਛਣ ਕਿ ਵੀ ਜਥੇਦਾਰ ਸਾਹਿਬ ਇਹ ਕੁਰਸੀ ਖਾਲੀ ਕਰੋ ਇਹ ਸਿੱਖ ਪੰਥ ਦੀ ਕੁਰਸੀ ਆ ਅਕਾਲ ਤਖ਼ਤ ਇਹ ਅਕਾਲ ਪੁਰਖ ਦਾ ਆ ਔਰ ਇਹ ਤੁਹਾਡੀ ਤਾਂ ਬਾਦਲਾਂ ਦੀ ਨਿੱਜੀ ਜਾਇਦਾਦ ਨਹੀਂ ਅਤੇ ਉਹ ਜੋ ਮਰਜ਼ੀ ਕਰਨ ਅਤੇ ਤੁਸੀਂ ਉੱਥੇ ਉਹਨਾਂ ਵੱਲੋਂ ਲਿਫਾਫੇ 'ਚੋਂ ਨਿਕਲੇ ਅਤੇ ਜਿਹੜੀ ਆਪਣੀ ਇੱਥੇ ਉਹਨਾਂ ਦੇ ਪੱਖ ਪੂਜਾ ਕਰਦੇ ਹੈਗੇ ਹਾਂ ਇਹ ਚੰਗੀ ਨਹੀਂ ਘਾਤਕ ਇਹ ਚੀਜ਼ ਆ ਕੌਮ ਦੇ ਘਾਤਕ ਤੁਸੀਂ ਨਾ ਬਣੋ ਸਿੱਖ ਕੌਮ ਘਾਤਕ ਨਹੀਂ ਹੈ ਅਤੇ ਦਿੱਲੀ ਵੀ ਜ਼ੋਰ ਲਾ ਲਿਆ ਜਿੱਦਣ ਸਿੱਖਾਂ ਨੇ ਆਪਣੀ ਆਜ਼ਾਦੀ ਦਾ ਬਿਗਲ ਵੱਜਿਆ ਤਾਂ ਇਹ ਆਜ਼ਾਦ ਹੋ ਕੇ ਰਹਿਣਾ ਹੀ ਆ ਆਸ ਕਰਦੇ ਹਾਂ ਕਿ ਤੁਸੀਂ ਇਹਨਾਂ ਦੇ ਜਵਾਬ ਦੇਵੋਗੇ ਪਰ ਲੱਗਦਾ ਨਹੀਂ ਕਿ ਤੁਹਾਡੇ ਵਿੱਚ ਹਿੰਮਤ ਹੀ ਨਹੀਂ ਜੇ ਹਿੰਮਤ ਆ ਤਾਂ ਬਾਦਲਾਂ ਨੂੰ ਤਲਬ ਕਰੋ ਇੱਥੇ ਸੱਦੋ ਔਰ ਉਹਨਾਂ ਨੂੰ ਜਿਹੜੇ ਇੱਥੇ ਅਵਾਰਡ ਚਮਚਾਗਿਰੀ ਕਰਕੇ ਦਿੱਤੇ ਫਖਰੇ ਕੌਮ ਦੇ ਗਦਾਰੇ ਕੌਮ ਦੇ ਉਹਨਾਂ ਨੂੰ ਅਵਾਰਡ ਦੇਵੋ ਅਤੇ ਉਹਨਾਂ ਨੂੰ ਤੁਰਦੇ ਕਰੋ ਸਿਆਸੀ ਤੌਰ ਦੇ ਉੱਤੇ ਪੰਥ ਦੇ ਵਿੱਚੋਂ ਛੇਕੋ ਅਤੇ ਅਕਾਲੀ ਦਲ ਸੁਰਜੀਤ ਕਰੋ ਔਰ ਸਾਰਿਆਂ ਨੂੰ ਰਲਾ ਕੇ ਬਾਦਲਾਂ ਤੋਂ ਬਗੈਰ
तने फिर सिखां नूं तुसीं जवाब देवोगे, देखिए थोड़ा जवाब मिलता या नहीं मिलता। तो नहीं फिर सिखां ने तो अपना काम करना ही हुंदा हैगा, असीं भी माड़ा जिहा सिख हां, ऐसी कोई गल नहीं है। दसां नौहां की किरत कमाई करके असीं खाने हां ते कौम दी आजादी लई डट के खड़े हां। वाहिगुरु जी का खालसा, वाहिगुरु जी की फतेह। ताज़ा खबरां ते नवीं जानकारी भरपूर वीडियोज़ वेखण लई सबसक्राइब करो साडा यूट्यूब चैनल प्राइड पंजाब टीवी, तो साडा फेसबुक पेज प्राइड पंजाब टीवी नूं फॉलो जरूर करो ते नाल ही नाल इस नूं लाइक भी कर लवो।